सुखपाल सिंह खैरा मामले को बदलाखोरी बताते हुए कांग्रेस नेता नवजोत सिंह सिद्धू ने पंजाब की आम आदमी पार्टी सरकार को जमकर कोसा। सिद्धू ने बताया कि आज लोकतंत्र का मजाक बना दिया गया है और ये डंडा तंत्र मात्र बनकर रह गया है। उन्होंने बताया कि बदलाखोरी की राजनीति सन 2015 में अकाली दल और भारतीय जनता पार्टी के गठबंधन से शुरू की गई थी। लड़ाई जाता है पंजाब गवर्नमेंट वर्सेस खैरा साहब, तो सुप्रीम कोर्ट च केस पहुंच गया। सुप्रीम कोर्ट के 2017 शायद दिसंबर च ऑल प्रोसीडिंग ऑफ द फाजिलका कोर्ट जी 2015 च उस स्टे कर दी जाती है, यदा मतलब समन क्वाश हो गई और खैरा साहब नूं बड़ी वड्डी राहत मिल जाती है। किन्हां हालातों च की होया की नहीं होया मैं उहदे च नहीं जाना चाहता, लेकिन फिर एक होर मोड़ आउंदा, फिर तीजी सरकार प्रवेश कर जाती है। उस तो बाद बीजेपी की ईडी चुक लेती है खैरा साहब। इसे केस च किन्हां हालातों च क्यों, और मैं तो ठोक के कहिंदा सीगा 78 MLA सी असी कांग्रेस दे, साडा मुख्यमंत्री बीजेपी दा, लो जी पता नहीं बड़ा कुछ सी उहदे च, ईडी दे सामने आउंदे सी, होर बड़ा कुछ आउंदा सी, दबाव बड़ा जबरदस्त सी। कई दबाव सिर्फ इस करके पाए जांदे वी उहनां दा असर होवे ते किसे नूं पता ना लगे बंदा इंटैक्ट रहे साडे लई काम करे। लो जी उस तों बाद हुंदा की है कि ईडी 7-8 महीनों के 9 बार बुलाउंदी है उत्थे सवाल करन दे लई, 9 बार खैरा साहब नूं दिल्ली बुलाया जांदा है, भई आ फलानी चीज का उत्तर दिओ, फलानी चीज का उत्तर दिओ, फलानी चीज का उत्तर दिओ, ते 7-8 महीनों बाद खैरा साहब नूं अरेस्ट कर लिया जांदा। हुण तीजी सरकार अरेस्ट कर रही है, इस गल नूं तुसीं समझ लो। ते जदों अरेस्ट कर लिता जांदा खैरा साहब नूं, ते महाराज उस तों बाद फिर पछीता मोड़ आउंदा, 5-4 महीने कट के खैरा साहब बाहर आउंदे आ, फिर वो सारा केस दफन हो जाता। महाराज तलवार लटकदी है, तलवार लटकदी है। और ईडी दे सब तो वड्डे सवाल यह ने कि खैरा साहब की घरवाली की एक डायरी है जिदे च उन्होंने रोजमर्रा का हिसाब लिखा होया। अरे सब मेरी घरवाली भी लिखती है, सब लिखते हैं, अगले रोजमर्रा की हिसाब किताबों देखते हैं, वो हिसाब किताब जड़े ने वो की कहते हैं, वो कहते हैं भी 6-6 करोड़ रुपए की इनकम का तुम बयान नहीं दे सके। खैरा साहब कहते मैं तो मुंडे ते कुड़ी का विआह जिहड़ा है वो 50-50, 60-60 लाख रुपये लोन लैके किया। वह कहते जी लोन जो तुम एग्रीकल्चर जमीन के उत्ते किया जी, तो थोड़ू एग्रीकल्चर की जमीन के उत्ते ही खर्चना चाहिए सी, विआह वास्ते नहीं, चलो वो वाजब है। फिर कहते जी 6.5 करोड़ रुपया जिहड़ा तुम एक्सप्लेन नहीं कर सके थोड़े खातिया च आया है, वो ड्रग मनी है, और तुसी उहदियां प्रॉपर्टियां खरीदियां, ये वो बड़े सारे इल्जाम लगे। हुण ये सारा कुछ ये तो पासे होण दे लई खैरा साहब ते उहदे पुत्तर की जिहड़ी जिद्दोजहद है उहनूं लगे करीब करीब 7-8 साल। फिर चौथी सरकार आ गई जी आम आदमी पार्टी, तिखे सवाल ने, हर रोज कटगेरे खड़ा करने। नवजोत सिंह सिद्धू भी पुछदा, वह भी पुछदा, मेरे तो सवालों का जवाब ही नहीं आया हल तक, ठीक है, वह भी पुछता सी, कई बार थोड़ा जा कच्चे रूट भी जाता सी, जिहड़ी चुभदी सी, ठीक है कि नहीं, ब्याहां बारे होर भी चीज़ां आप उहनां च ना जाईए। हुण जिमनी च नाम पाता, तो जिमनी च नाम पा के बैकडोर एंट्री भी, भाई 2015 का केस है जी, कहड़ी इनवैसटीगेशन जिहड़ी हल तक पूरी नहीं हुई, फिर उही SSP है, वह किहदी हदायत के उत्ते अज दोषी ठहरा रहा है, कि अजा कि नवा एविडेंस है जिदे बना दे उत्ते तुसी दोषी ठहरा रहे हो खैरा साहब? सवाल यह नहीं है मित्र प्यारे, सवाल यह है कि यह उस सिस्टम है, यह उस सिस्टम दी कुरीतियां ने, यह त्रासदी पंजाब दी और देश दी यह है कि यह सिस्टम इह जिहा बन गया कि जिहड़ा सच्चे सवाल पुछदा ना, और सरकारां नूं सवाल हुंदे, लोकतंत्र दी यही ब्यूटी है। देखो तुसी
ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ ਕਿਸ ਤਰ੍ਹਾਂ ਕਮਾਲ ਦੀਆਂ ਬਹਿਸਾਂ ਹੁੰਦੀਆਂ ਸੀਗੀਆਂ, ਖਿੜੇ ਮੱਥੇ ਬਹਿਸ ਹੁੰਦੀ ਸੀ, ਡਿਸੈਂਟ ਹੁੰਦੀ ਸੀ, ਡਿਬੇਟ ਹੁੰਦੀ ਸੀ, ਜਿਹੜੀ ਕਿ ਡੈਮੋਕ੍ਰੇਸੀ ਦੀ ਬੁਨਿਆਦ ਹੈ। ਉਸ ਬੁਨਿਆਦ ਨੂੰ ਤੋੜਿਆ ਜਾ ਰਿਹਾ। ਡੈਮੋਕ੍ਰੇਸੀ ਦੀ ਇਮਾਰਤ ਕਿੜਕਿੜ ਕਿੜਕਿੜ ਕਰਕੇ ਥੱਲੇ ਆਉਂਦੀ ਹੈ, ਉਹਦੀ ਲੜਾਈ ਚੱਲਦੀ ਹੈ। ਕਾਨੂੰਨ ਛਿੱਕੇ ਤੇ ਟੰਗਦਾ, ਜਿਹੜੀਆਂ ਏਜੰਸੀਆਂ ਕਾਨੂੰਨ ਨੂੰ ਫੈਸਿਲੀਟੇਟ ਕਰਦੀਆਂ ਉਹਨਾਂ ਦਾ ਸਿਆਸੀਕਰਨ ਹੋ ਗਿਆ। ਕੀ ਪੁਲਿਸ ਦਾ ਸਿਆਸੀਕਰਨ ਨਹੀਂ ਹੋਇਆ? ਉਹੀ ਪੁਲਿਸ 2015 'ਚ ਕਹਿੰਦੀ ਹੈ ਫੋਨ ਕਾਲਾਂ ਆਈਆਂ ਸੀ, ਉਹੀ ਅੱਗੇ ਪੁਲਿਸ ਬਿਆਨ ਲੈਂਦੀ ਹੈ ਫਿਰ ਵਿਟਨਸਾਂ ਦੇ ਤੇ ਕਹਿੰਦੀ ਹੈ ਜੀ ਨਹੀਂ ਕਿੰਗ ਪਿੰਨ ਖਹਿਰਾ ਸਾਹਿਬ ਨੇ, ਉਹੀ ਫਿਰ ਈਡੀ ਨੂੰ ਫੈਸਿਲੀਟੇਟ ਕਰ ਦਿੰਦੀ ਹੈ ਤੇ ਈਡੀ ਕਹਿੰਦੀ ਹੈ 6.5 ਕਰੋੜ ਦਾ ਜਵਾਬ ਦਿਓ। ਤੇ ਅੱਜ ਜਿਹੜੇ ਭਗਵੰਤ ਮਾਨ ਸਾਹਿਬ ਮੇਰਾ ਛੋਟਾ ਭਾਈ ਇਹ ਕਹਿੰਦੇ ਹੁੰਦੇ ਜੀ ਤਾਂ ਬਦਲਾਖੋਰੀ ਹੈ, ਕਿਉਂਕਿ ਉਦੋਂ ਪਰਿਸਥਿਤੀਆਂ ਅੱਡ ਸੀ। ਜਿਹੜੀ ਕਾਂਗਰਸ ਕਹਿੰਦੀ ਸੀ ਅੰਦਰ ਦਿਓ, ਠੀਕ ਹੈ, ਉਹਦੇ ਖਿਲਾਫ ਭਗਵੰਤ ਮਾਨ ਸਾਹਿਬ ਬੋਲਦੇ ਸੀ, ਕਹਿੰਦੇ ਸੀਗੇ ਇਹ ਤਾਂ ਬਦਲਾਖੋਰੀ ਹੈ, ਕੋਈ ਤੱਥ ਨਹੀਂ ਹੈਗੇ, ਅਸੀਂ ਤਾਂ ਪੂਰੀ ਜ਼ੋਰ ਸ਼ੋਰ ਨਾਲ ਲੜਾਈ ਲੜਾਂਗੇ। ਅੱਜ ਪਲਟਾ ਖਾ ਗਿਆ, ਅੱਜ ਪਰਿਸਥਿਤੀਆਂ ਬਦਲ ਗਈਆਂ, ਅੱਜ ਅਸੀਂ ਖੜੇ ਹਾਂ ਟੱਕ ਦੇਣੇ। ਅਤੇ ਮਾਨ ਸਾਹਿਬ ਕਹਿੰਦੇ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਹੈ, ਇਹ ਤਾਂ ਪੁਲਿਸ ਕਾਰਵਾਈ ਕਰ ਰਹੀ ਹੈ। ਮਤਲਬ ਕਿਸ ਇੰਤਹਾ ਤੱਕ ਸਰਕਾਰ ਦੇ ਗੁਨਾਹਾਂ ਦੇ ਉੱਤੇ ਪਰਦੇ ਪਾਉਂਗੇ? ਕਦ ਤੱਕ ਸਵਾਲਾਂ ਤੋਂ ਬਚੋਗੇ ਮੁੱਖ ਮੰਤਰੀ ਸਾਹਿਬ? ਕਦ ਤੱਕ ਤੁਸੀਂ ਦੱਸੋਗੇ ਨਹੀਂ ਵੀ ਕੀ ਮਾਫੀਆ ਚੱਲਦਾ ਕਿ ਨਹੀਂ ਚੱਲਦਾ? ਰੇਤ ਦੀ ਟਰਾਲੀ 15,000 ਦੀ ਕਿਉਂ ਵਿਕਦੀ ਹੈ? ਮਾਈਨਿੰਗ ਕਿਉਂ ਹੋ ਰਹੀ ਹੈ? ਲੈ ਤੁਹਾਡੇ ਇੱਕ SSP ਨੂੰ MLA ਨੇ ਬਦਲਾ ਤਾ ਕਿਉਂਕਿ ਉਹਨੇ ਮਾਈਨਿੰਗ ਦੇ ਉੱਤੇ ਸਵਾਲ ਕੀਤੇ। ਫਿਰ ਇਹ ਕਾਹਦੀ ਸਰਕਾਰ ਹੈ? ਇਹ ਤਾਂ ਕਹਿ ਕੇ ਆਈ ਸੀ ਮਾਫੀਆ ਬਦਲਾਂਗੇ। ਹਾਂਜੀ, ਇਹਦਾ ਮਤਲਬ ਇਹ ਹੋ ਗਿਆ ਕਿ ਲੋਕਤੰਤਰ ਭੈ ਤੰਤਰ ਬਣਾਤਾ, ਡਰਾਓ। ਜਿਹੜਾ ਸੱਚੇ ਸਵਾਲ ਪੁੱਛਦਾ, ਜਿਹੜਾ ਇਮਾਨਦਾਰ ਹੈ, ਜਿਹਦੇ ਪੱਲੇ ਨੈਤਿਕਤਾ ਹੈ, ਉਹਨੂੰ ਡਰਾਓ, ਉਹਦੇ ਉੱਤੇ ਤਲਵਾਰ ਲਟਕਦੀ ਰੱਖੋ। ਤੇ ਬਾਰੰਬਾਰ ਉਹਨੂੰ ਕੋ ਚੁੱਪ ਕਰ ਜਾ, ਜੇ ਚੁੱਪ ਨਾ ਕੀਤਾ ਤੇ ਅੰਦਰ ਠੋਕਾਂਗੇ। ਇਹ ਲੋਕਤੰਤਰ ਹੈ? ਇਹ ਤਾਂ ਡੰਡਾ ਤੰਤਰ ਹੈ ਭਾਈ। ਮੈਂ ਕਹਿੰਦਾ ਜਿੰਨੀਆਂ ਕਾਨੂੰਨ ਦੀਆਂ ਏਜੰਸੀਆਂ ਨੇ, ਪੁਲਿਸ ਹੋਵੇ ਉੱਤੇ, ਜਿੰਨੀਆਂ ਏਜੰਸੀਆਂ ਨੇ ਜਿਹੜੀਆਂ ਸਰਕਾਰਾਂ ਨੂੰ ਫੈਸਿਲੀਟੇਟ ਕਰਦੀਆਂ, ਉਹ ਸਰਕਾਰਾਂ ਦੀਆਂ ਕਠਪੁਤਲੀਆਂ ਬਣਦੀਆਂ। ਤੇ ਸਰਕਾਰਾਂ ਦੇ ਨਿੱਜੀ ਸਵਾਰਥਾਂ ਦੀ ਪੂਰਤੀ, ਉਹਨਾਂ ਦੇ ਗੁਨਾਹਾਂ ਦੇ ਉੱਤੇ ਪਰਦੇ ਪਾਉਣ ਦੇ ਲਈ, ਹਾਂਜੀ, ਤੇ ਸੱਚੇ ਸਵਾਲਾਂ ਨੂੰ ਦਬਾਉਣ ਦੇ ਲਈ, ਤਾਂ ਕਿ ਕੋਈ ਸਵਾਲ ਹੀ ਨਾ ਕਰੇ। ਐਡਾ ਦਿਓ, ਇੱਕ ਝੂਠ ਨੂੰ 100 ਵਾਰ ਬੋਲੋ, ਲੋਕਾਂ ਦਾ ਬੇਵਕੂਫ ਬਣਾਓ ਪੋਲਸੀਆਂ ਨਾਲ, ਨਹੀਂ ਝੂਠੇ ਵਹਿਦਿਆਂ ਨਾਲ, ਤੇ ਸੱਚੇ ਲੋਕਾਂ ਦੀ ਆਵਾਜ਼ ਨੂੰ ਦਬਾਓ। ਦੱਸੋ ਜੇ ਜਸਟਿਸ ਇੰਨੀ ਜ਼ਬਰਦਸਤ ਚੀਜ਼ ਹੈ, ਜੇ ਉਹਦੀ ਬੁਨਿਆਦ ਦੇ ਉੱਤੇ ਲੋਕਤੰਤਰ ਖੜਾ ਹੈ, ਤਾਂ ਫਿਰ 7-8 ਸਾਲ ਹੋ ਗਏ ਇਹ ਤਲਵਾਰ ਲਟਕਦੀ ਕਿਉਂ ਹੈ? ਤੁਸੀਂ ਦੱਸੋ ਨਾ ਕਿਹੜਾ ਤੱਥ ਨਿਕਲਿਆ, ਕੀ ਨਿਕਲਿਆ? ਜੇ ਮੈਲਸ ਨਹੀਂ, ਬਦਲਾਖੋਰੀ ਦੀ ਭਾਵਨਾ ਨਹੀਂ, ਤਾਂ ਫਿਰ ਮੈਨੂੰ ਦੱਸੋ ਨਿਕਲਿਆ ਕੀ ਇਹਦੇ ਚੋਂ? ਡੂ ਯੂ ਹੈਵ ਐਨੀ ਐਵੀਡੈਂਸ? ਵਾਟ ਵਿਲ ਬੀ ਦੀ ਫਰੈਸ਼ ਐਵੀਡੈਂਸ ਜਦੋਂ ਤੁਸੀਂ 8 ਸਾਲਾਂ ਦੇ ਵਿੱਚ ਕੋਈ ਐਵੀਡੈਂਸ ਨਹੀਂ ਤੁਹਾਡੇ ਕੋਲ? ਇਹ ਸਾਰਿਆਂ ਨੂੰ ਸਮਝ ਆਉਂਦੀ ਹੈ। ਤੇ ਮਹਾਰਾਜ, NDPS ਦੇ ਵਿੱਚ ਅਗਰ ਐਵੀਡੈਂਸ ਮਿਲ ਜੇ, ਇਹਦੇ ਕਿਸੇ ਕੋਲ 500 ਪੁੜੀ ਵੀ ਬਰਾਮਦ ਹੋ ਜੇ ਨਾ, ਉਹਨੂੰ ਅੰਦਰ ਦੇ ਦਿੰਦੇ ਆ, ਤੇ 3 ਸਾਲ ਤੇ ਬੇਲ ਨਹੀਂ ਹੁੰਦੀ। ਫਿਰ ਭਾਈ, 4 ਸਰਕਾਰਾਂ ਨੇ ਕਾਰਵਾਈ ਕੀਤੀ, 4 ਸਰਕਾਰਾਂ ਨੇ ਡਰਾਇਆ ਧਮਕਾਇਆ, 4 ਸਰਕਾਰਾਂ ਦੇ ਵਿੱਚੋਂ 3 ਨੇ ਜੇਲ੍ਹ 'ਚ ਸੁੱਟਿਆ, ਹਾਂਜੀ, 4th ਦੇ ਇਲਜ਼ਾਮ ਲਾਏ, ਕੀ ਨਿਕਲਿਆ ਕੀ? ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਇਸ ਸਿਸਟਮ ਦਾ ਟੁੱਟਣਾ ਜ਼ਰੂਰੀ ਹੈ, ਇਸ ਸਿਸਟਮ ਦਾ ਬਦਲਣਾ ਜ਼ਰੂਰੀ ਹੈ, ਔਰ ਲੋਕਤੰਤਰ ਦੀ ਬਹਾਲੀ ਉਸ 'ਤੇ ਨਾਲੋਂ ਜ਼ਿਆਦਾ ਜ਼ਰੂਰੀ ਹੈ। ਲੋਕਤੰਤਰ ਦਿਖਾਵੇ ਦਾ ਰਹਿ ਗਿਆ, ਅਸਲ ਦੇ ਵਿੱਚ ਡੰਡਾ ਤੰਤਰ ਹੈ ਅਤੇ ਭੈ ਤੰਤਰ ਹੈ। ਜਿਹੜੇ ਤਾਂ ਇਸ ਸਿਸਟਮ 'ਚ ਸਮਝੌਤਾ ਕਰਕੇ ਸ਼ਾਮਿਲ ਹੋ ਗਏ, ਗੋਡੇ ਟੇਕ ਕੇ ਰਾਤਾਂ ਦੇ ਹਨੇਰਿਆਂ 'ਚ ਜਾ ਕੇ ਹੱਥ ਜੋੜ ਗਏ, ਉਹਨਾਂ ਨੂੰ ਤਾਂ ਕੇਸ 2-2 ਸਾਲ ਯਾਦ ਨਹੀਂ ਆਉਣਗੇ। ਜਿਹੜੇ ਤਿੱਖੇ ਸਵਾਲ ਕਰਦੇ ਆ, ਜਿਨ੍ਹਾਂ ਨੇ ਸਮਝੌਤਾ ਨਹੀਂ ਕੀਤਾ, ਦ ਕੋਲੈਪਸ ਆਫ ਅ ਮੈਨਸ ਕੈਰੇਕਟਰ ਸਟੈਮਸ ਫਰੋਮ ਦ ਕੰਪਰੋਮਾਈਜ਼ ਕਾਰਨਰ। ਸਮਝੌਤੇ ਵਾਲੇ ਠੀਕ ਹੋ ਗਏ, ਕਿਉਂਕਿ ਸਵਾਲ ਨੂੰ ਸਰਕਾਰ ਨੂੰ ਸਵਾਲ ਨਹੀਂ ਪੁੱਛਦੇ, ਲੇਕਿਨ ਜਿਹਨੇ ਸਮਝੌਤਾ ਨਹੀਂ ਕੀਤਾ, ਅੰਦਰ ਟੰਗ ਲਓ, ਪੁਰਾਣੇ ਕੇਸ ਕੱਢ ਲਓ। 15 ਸਾਲ
ਉਹ 15 ਸਾਲ ਦਾ ਇਹ 70 ਸਾਲ ਦੀ ਮੇਰਾ 40 ਸਾਲ ਪੁਰਾਣਾ ਕੇਸ ਬਰੀ 1000 ਰੁਪਈਆ ਫਾਈਨ ਮੁੰਡਾ ਕਹਿੰਦਾ ਜੀ ਇਹਨਾਂ ਨੇ ਹੱਥ ਨਹੀਂ ਲਾਇਆ ਮੇਰੇ ਸਾਹਮਣੇ ਬੈਠ ਕੇ ਹਾਂਜੀ ਉਹ ਤਾਂ ਕੋਈ ਹੋਰ ਹੀ ਹੈ ਤੇ ਕਿਹਨੇ ਕੇਸ ਕੀਤਾ ਕਿਹਨੇ ਕਢਾਇਆ ਫਿਰ ਤੇ ਪੰਜਵਾਂ ਕੋਰਟ ਬਣਾ ਲਓ ਭਾਈ ਹਾਂਜੀ ਤੇ 323 ਜਿਹੜੀ ਸਭ ਤੋਂ ਲੋਐਸਟ ਹੈ ਉਹਦੇ 'ਚ ਸਾਲ ਅੰਦਰ ਦੇਤਾ ਚੀਫ ਮਿਨਿਸਟਰ ਸਾਹਿਬ ਕਹਿੰਦੇ ਹੋਰ ਰੱਖੋ ਕਿਉਂ ਭਾਈ ਤੇ ਸਵਾਲ ਤੇ ਬੰਦ ਨਹੀਂ ਹੋਏ ਸਵਾਲ ਹੁਣ ਵੀ ਬੰਦ ਨਹੀਂ ਹੋਣੇ ਦੇਰ ਸਵੇਰ ਸੱਚ ਆਪਣਾ ਰਸਤਾ ਬਣਾਏਗਾ ਸੱਚੇ ਮਾਰਗ ਚੱਲਿਆ ਉਸਤ ਕਰੇ ਜਹਾਂ ਗੁਰੂਆਂ ਦੀ ਬਾਣੀ ਦੇ ਮਗਰ ਤੁਰਾਂਗੇ ਉਹਨਾਂ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂਗੇ ਪੰਜਾਬ ਦਬੇਗਾ ਨਹੀਂ ਪਿਆਰ ਨਾਲ ਸੀਸ ਲੈ ਲੈ ਮਿੱਤਰਾ ਦੱਬੇਗਾ ਨਹੀਂ ਤੁਸੀਂ ਕਿਤੇ ਐਡਾ ਦੇ ਕੇ ਆਏ ਸੀ ਸਰਕਾਰ 'ਚ ਤੁਹਾਨੂੰ ਲੋਕਾਂ ਨੇ 92 ਸੀਟਾਂ ਜਿਤਾਈਆਂ ਐਡਾ ਦੇ ਕੇ ਜਿਤਾਈਆਂ ਸੀ ਇੱਕ ਵਿਕਲਪ ਬਣਾਇਆ ਸੀ ਬਦਲਾਵ ਦਾ ਇਹ ਬਦਲਾਵ ਨਹੀਂ ਹੈ ਮਿੱਤਰਾ ਬਦਲਾਵ ਹੋਈ ਹੈ ਜਾਤਾ ਹਿੰਦੁਸਤਾਨ ਮੇਂ ਕਿਸੀ ਵੀ ਬਿਮਾਰੀ ਕਾ ਇਲਾਜ ਕਰਵਾਉਣਾ ਬਹੁਤ ਮੁਸ਼ਕਿਲ ਬਹੁਤ ਮਹਿੰਗਾ ਗਲਤ ਆਪ ਸਰਿਆ ਜਨਸਾ ਫਾਊਂਡੇਸ਼ਨ ਕੇ ਮੈਂਬਰ ਬਣੋ ਬਾਈਟ ਮੈਡੀਕਲ ਕਾਲਜ ਐਂਡ ਹਸਪੀਟਲ ਆਨੇ ਵਾਲੇ 5 ਸਾਲ ਤੱਕ ਆਪਕਾ ਪੂਰਾ ਇਲਾਜ ਫ੍ਰੀ ਕਰੇਗਾ ਧੰਨਵਾਦ